इंजन आ कोई, मैं तुम्हें इंजन बारे थोड़ी छोटी जी नॉलेज दिना गा किसी कह तो दिने पेस्टन वे पाते भी 75 स्पार बन गया जो कुछ हो गया वो नहीं हों स्वागत तो आड़ा जेड़े साढ़े को टाइम कढ़ के आए हैं तुसी मेहरबानी बई जी। तो बई अपने को काफ़ी रब की मेहर न ट्रैक्टर खड़े हुए जी, की काम कार है बई इन्हों का माड़ा जहा सू वधिया विस्तार ना दस्सो जी। बस थोनू पता ही है एक तो अपना मेन काम स्पैशलिस्ट गेयर ही अपना तो थ्री स्पीड वाले काम ठीक है जी। ठीक है जी। दूसरा अपना थोनू पता इंजन की पावर पूर आप वधाने ने ठीक है जिन्हें मर्जी वधानी हो ठीक है जी। तो ये बई जो अर्जन ट्रैक्टर खड़ा जी ए बी सी करना से ठीक है थ्री स्पीड जिन्होंने कहने आप ठीक है जी। हाँ सारा दूजा वो सोना लीका इधर खड़ा गा वो 80 HP लिए आया अपने को जो पहला ट्रैक्टर किया उसनों देख के आया ठीक है। ए हाँ। ए ट्रैक्टर बई कितों अर्जन ये आया जलंधर तो ही। अच्छा ए बा जो पिंड है इन्हों जलंधर तो ठीक है जलंधर तो आया जो अर्जन ये कोटकपुरे के नाल पिंड जला लेना जी अपने दर्शक वीर दस चुके अगला जो ट्रैक्टर होगा जी मगर सोनालिका देख रहे जरूर पावे पा नहीं सके वीडियो की माफी चाहते हैं थोड़ा क्लिप जरूर दिखावे वांदे दी दोस्तों वो जिहड़े ट्रैक्टर की गल करते हैं वो जो एक्सीडेंट होया सी जिहड़े भरा नवें वीडियो च आए जी उहदी गल करदे उहदा ब्लॉक बदल गया सी तां करके फिर उहनूं पेंट बाई ने सारा दुबारा करिया ओरिजिनल दी तरह करिया उहदियां फोटो ते वीडियो तुहानूं लास्ट च मिलणी आ उह टुट भज वाली हो गई सीगी। हाँ जी हाँ जी ट्रैक्टर जमा खत्म ही हो गए सी पूरे पत्तियां छत्तियां पाइपां शेपां सब कुछ खत्म हो गए कल्ली उहदा गेयर बॉक्स ही बचा सी बस कल्ला ठीक है बई बाज एक्सल ज मगरला ढांचा बचा सी बाकी सारा डैमेज हो गया ट्रैक्टर सारा ठीक है। हाँ जी तो बई ये भी बिना वो तो टर्बो तो हाँ बिना टर्बो तो बई ये स्टोक लंबी करके ठीक है। मैं दसदा किसी भी इंजन आ कोई मैं थोड़ा इंजन बारे थोड़ी छोटी नॉलेज दिना गा किसी क्योंकि अपने तो वे बैठे ने इन्हों ज्यादा क्योंकि जिनी अपने को नॉलेज आप थोड़ा मैं दसदा गा कोई भी इंजन जो आप कम कराने इंजन की पावर कदे बोर वे नहीं वादी होंगी गी ठीक है जी। ठीक है जो इंजन की पावर हम मैसी ट्रैक्टर आ मैसी ट्रैक्टर का बोर तो सामने कितना छोटा होता सही गल स्टोक 127 mm होती है वो स्टोक लंबी कारण ही ज्यादा खिंचाई कर रहा है। ठीक है ठीक है जो आप कह तो दिने पेस्टन वे पाते भी 75 स्पार बन गया जो कुछ हो गया वो नहीं होंगे है ठीक है हाँ नाटकर कहें बड़ा बोर पा दिए डीजल खपत थोड़ी ज्यादा वाजूगी डीजल खर्चा उदो घटूगा जो स्टोक लंबी कर दोगे ठीक है लिखती रूप देखा बोर स्टोक 100 होंगे 110 होंगी है ठीक है स्टोक लंबी होने कारण पावर वधूगी बिना टर्बो तो ठीक है पावर वध कह सकते हैं क्योंकि जो भी कोई भी इंजन तुम्हें पहले दसता है उदो पावर ज्यादा होगी जो स्टोक लंबी करांगे ठीक है भाई। हाँ तो भाई ये सोनालिका 60 का जी। हाँ सोनालिका 60 का जेडे 50 के इंजन वाले होंगे वो भी 80 पावर हो जूगा। हाँ जी हाँ जी हो जूगा वो भी हो जूगा ठीक है ठीक है। तो भाई पंप की मॉडिफिकेशन करनी पैंदी डीजल हाँ पंप के थोड़े प्लंजर का फर्क पाना पैंदा जी ठीक है फिर 80 पावर कढ़दा जी। हाँ पंप दे दा बस 2-4 पावर ही वधाउंदा एवें आपां कहदे 10-15 वधा दू पंप ना कल्ले ना नहीं वधदी हुंदी गी ठीक है जी कल्ला पंप पावर कदे भी नहीं वधाउंदा हुंदा गा आपां पहला वीडियो च पाया तां है वी पंप ना आपां पावर वधाउंदे आ ओह वधाउंदे आ बस 3 जां 4 ठीक क्योंकि उहदे च प्लंजर मोटे स्टोक लंबी करके बस उहदी वी पंप दी टोआंटां दी सैटिंग करके हो जाए पावर वधदी ठीक है जी स्प्रिंग दी फर्क पाउणा पैंदा पंप च ठीक है जी।
ਤੇ ਬਾਈ ਇਹਦੇ ਚ ਜਿਹੜਾ ਅਰਜਨ ਤੁਸੀਂ ਕਰ ਰਹੇ 3 ਸਪੀਡ ਇਹਦੇ ਚ ਵੀ ਉਹ CNH ਦਾ ਅੱਗੇ ਹਾਂ CNH ਬਾਈ CNH ਸਾਰਾ CNH ਦਾ ਸਾਰਾ CNH ਸਾਰਾ CNH ਤੁਹਾਨੂੰ ਗਰਾਰੀਆਂ ਦਿਖਾਉਣਾ ਸਾਰਾ ਸਮਾਨ ਇਹਦਾ ਠੀਕ ਹੈ ਤੇ ਬਾਈ ਇਹ ਜੋੜ ਜਾੜ ਤਾਂ ਨਹੀਂ ਲਾਉਂਦੇ ਤੁਸੀਂ ਨਹੀਂ ਹੁਣ ਜੋੜ ਵਾਲਾ ਕੰਮ ਆਪਣੇ ਕੋਲ ਖਤਮ ਹੋ ਗਿਆ ਬਾਈ ਅੱਗੇ ਆਪਾਂ ਦੇ ਸੀ ਨਾ ਜੋੜ ਵਾਲਾ ਕੰਮ ਲਾਉਂਦੇ ਆ ਹਾਂਜੀ ਹੁਣ ਜੋੜ ਆਪਣੇ ਕੋਲ ਇੱਕ ਹਫ਼ਤੇ ਨੂੰ ਸਾਰਾ ਸਮਾਨ ਆਪਣਾ ਬਗੈਰ ਜੋੜ ਤੋਂ ਆ ਜਾਊਗਾ ਠੀਕ ਹੈ ਹੁਣ ਜਿਹੜੇ ਫਾਰਮ ਟਰੈਕ ਕੀਤੇ ਆ ਉਹ ਵੀ ਆਪਾਂ ਬਿਨਾਂ ਜੋੜ ਤੋਂ ਤਿਆਰ ਕੀਤੇ ਦਿਖਾਵਾਂਗੇ ਤੁਹਾਨੂੰ ਟਰੈਕਟਰ ਕੋਈ ਜੋੜਨੇ ਜਨਾ ਮਾਰੀ ਜੋਰ ਲਵਾਈਓ ਝਟਕੇ ਮਰਾਈ ਜਾਓ ਕੋਈ ਦਿੱਕਤ ਹੀ ਨਹੀਂ ਗੀ ਠੀਕ ਹੈ ਜੀ ਆਪਾਂ ਦਿਖਾਈਏ ਫਿਰ ਫਾਰਮ ਟਰੈਕ ਹਾਂ ਫਾਰਮ ਟਰੈਕ ਦਿਖਾ ਦਿੰਦੇ ਤੇ ਇਹ ਬਈ ਆਸ਼ੇ ਦਾ ਕੀ ਕੰਮ ਕਰ ਰਿਹਾ ਜੀ ਇਹ ਤਾਂ ਇੰਜਨ ਓਵਰਹਾਲਿੰਗ ਬਾਈ ਜੀ ਠੀਕ ਹੈ ਹਾਂ ਇਹ ਇੱਥੋਂ ਲੋਕਲ ਹੀ ਹੈ ਜੀ ਹਾਂ ਲੋਕਲ ਆਪਣੇ ਮੇਨ ਪੱਠਿਆਂ ਤੇ ਚੱਲਦੇ ਟਰੈਕਟਰ ਇਹ ਇੱਥੇ ਆਪਣਾ ਠੀਕ ਹੈ ਠੀਕ ਇਹਨਾਂ ਦਾ ਕੰਮ ਕਰ ਰਹੇ ਆ ਤੇ ਜਿਹੜਾ ਨਾਲ 855 ਖੜਾ 850 ਇਹ ਆਇਆ ਨਾਲ ਦੇ ਪਿੰਡ ਤੋਂ ਲੰਡੇ ਪਿੰਡ ਨਾਲ ਆਪਣੇ ਠੀਕ ਹੈ ਉੱਥੋਂ ਆਇਆਗਾ ਇਹਦਾ ਲਿਫਟ ਦਾ ਕੰਮ ਕੰਟਰੋਲ ਨਹੀਂ ਕਰ ਰਿਹਾ ਸੀਗਾ ਕੰਮ ਕਹੀਏ ਨਿੱਕੇ ਨਿੱਕੇ ਉਹ ਕਰਨੇ ਇਹਦੇ ਠੀਕ ਹੈ ਦੋਸਤੋ ਹੁਣ ਤੁਹਾਨੂੰ ਜਿਹੜੀ ਤੁਹਾਡੀ ਫਰਮਾਇਸ਼ ਸੀ ਬਹੁਤ ਟਾਈਮ ਦੀ ਮੈਨੂੰ ਵੀ ਫੋਨ ਆਇਆ ਜਿਹੜੇ ਤੁਹਾਡੇ ਵੀ ਫਾਰਮ ਟਰੈਕ ਨੂੰ 3 ਸਪੀਡ ਆ ਦਿਖਾਇਓ ਤਾਂ ਬਾਈ ਨੇ ਘਰੇ ਖੜਿਆ ਜੀ ਦੋ ਹਾਂ ਲੀਵਰ ਲਾਇਆ ਆਪਾਂ ਇਹਦਾ ਐਕਸਟਰਾ ਕੱਢ ਕੇ ਠੀਕ ਹੈ ਜੀ ਹਾਂ ਕੋਈ ਭੰਨ ਤੋੜ ਨਹੀਂ ਕੋਈ ਜੋੜ ਜੱਪਣ ਇਹਦੇ ਗੇਅਰ 'ਚ ਠੀਕ ਹੈ ਜਦੋਂ ਮਰਜ਼ੀ ਆਪਾਂ ਤਾਂ ਖੋਲ੍ਹ ਕੇ ਚੈੱਕ ਕਰ ਸਕਦਾ ਵਾ ਕੋਈ ਕਿਸੇ ਕਿਸਮ ਦਾ ਜੋੜ ਨਹੀਂ ਲਾਇਆ ਸ਼ਾਫਟ ਦੇ ਆਪਾਂ ਦੇ ਜੀ ਠੀਕ ਹੈ ਨਾ ਤੁਹਾਡਾ ਗੇਅਰ ਖੋਲ੍ਹਿਆ ਨਾ ਕੋਈ ਕੁਛ ਨਹੀਂ ਕੀਤਾ ਆਪਣਾ ਪੀਨੀਅਨ 'ਤੇ ਜੋੜ ਲਾਇਆ ਕੁਛ ਨਹੀਂ ਲਾਇਆ ਜਿਹੜੇ ਠੀਕ ਹੈ ਜੀ ਇਹ ਜਿਹੜਾ ਬਾਈ ਹਾਂ ਬਸ ਚਾਲ ਚੈੱਕ ਕਰਾ ਦਿੰਦੇ ਆਪਾਂ ਚਲਾ ਕੇ ਹਾਂਜੀ ਹਾਂਜੀ ਹਾਂ ਟਰੈਕਟਰ ਚਲਾ ਕੇ ਚੈੱਕ ਚਲਾ ਉਹ ਸੋਹਣਾ ਇੱਕ ਘਰ ਦਿੱਤੇ ਨੇ ਤੁਹਾਨੂੰ ਵੀਡੀਓ 'ਚ ਦਿਖਾਈ ਸੀ ਆਪਾਂ ਪਹਿਲਾਂ ਵੀ ਹਾਂਜੀ ਹਾਂਜੀ ਕਿਉਂਕਿ ਉਦੋਂ ਸੌਰੀ ਨੰਬਰ ਨਹੀਂ ਪਾਇਆ ਹੋਇਆ ਸਾਥ ਵੀਡੀਓ 'ਚ ਹਾਂ ਦੋਸਤੋ ਮਾਫ਼ ਕਰਨਾ ਉਹਦੇ 'ਚ ਮੈਂ ਭੁੱਲ ਗਿਆ ਨੰਬਰ ਨਹੀਂ ਪਾਇਆ ਗਿਆ ਬਾਈ ਦਾ ਅਤੇ ਆਪਾਂ ਉਹ 9500 ਮੈਸੀ ਵਾਲੀ ਵੀਡੀਓ ਪਾਈ ਸੀਗੀ ਅਤੇ ਉਹਨਾਂ 'ਚ ਇਹ ਟਰੈਕਟਰਾਂ ਦਾ ਜ਼ਿਕਰ ਕਰਿਆ ਸੀਗਾ ਜੀ ਇਹ ਆਏ ਕਿੱਥੋਂ ਸੀ ਬਾਈ ਸਰਸੇ ਨਹੀਂ ਹੋ ਇਹ ਹਬੋਰ ਜੀ ਹਬੋਰ ਤੋਂ ਟਰੈਕਟਰ ਇਹ ਪਿੰਡ ਦਾ ਤਲਮੀਰ ਕਿਹੜਾ ਜ਼ਿਲ੍ਹਾ ਫਾਜ਼ਿਲਕਾ ਠੀਕ ਹੈ ਅਤੇ ਇਹ ਬਈ ਸੁਪਰ ਸਾਪਰ ਸੀਡਰ ਸਾਰਾ ਕੁਝ ਚੱਲੂਗਾ ਹਾਂ ਸਾਰਾ ਚੱਲੂ ਹੁਣ ਸਹੀ ਚੱਲੂਗਾ ਜੀ ਠੀਕ ਹੈ ਇਹਨਾਂ ਤਾਂ ਤੁਹਾਨੂੰ ਦੱਸਿਆ ਕਿ ਬਾਗਾਂ ਦਾ ਕੰਮ ਸੀ ਜ਼ਿਆਦੇ ਠੀਕ ਹੈ ਜੀ ਹੁਣ ਇਹ ਤਿਆਰ ਕੀਤੇ ਖੜੇ ਟਰੈਕਟਰ ਅੱਜ ਲੈਣ ਆਉਣਾ ਇਹਨਾਂ ਨੇ ਠੀਕ ਹੈ ਜੀ ਹਾਂ ਇਹ ਤੋਰਨੇ ਨੇ ਤਿੰਨੇ ਅੱਜ ਕੋਈ ਐਂ ਜੈਨੂਨ ਫਿਟਿੰਗ ਆ ਸਾਰੀ ਆ ਮਗਰੋਂ ਦਿਖਾਓ ਠੀਕ ਹੈ ਕੋਈ ਵੱਢ ਟੁੱਕ ਨਹੀਂ ਕੀਤੀ ਇਹਦੀ ਕੁਛ ਨਹੀਂ ਕੀਤਾ ਸਾਰਾ ਓਰੀਜਨਲ ਹੀ ਪਿਆ ਦੋਸਤੋ ਮੇਰੇ ਨਿਗਾਹ ਦੇ ਹਿਸਾਬ 'ਚ ਬਾਕੀ ਤੁਸੀਂ ਆਪਦੀ ਤਸੱਲੀ ਆ ਕੇ ਇੱਥੇ ਬਾਈ ਕੋਲ ਕਰ ਸਕਦੇ ਹੋ ਕੋਈ ਵੀ ਕੰਮ ਕਾਰ ਕਰਾਉਣਾ ਅਤੇ ਬਾਈ ਜੀ ਇਹਨਾਂ ਦਾ ਖਰਚਾ ਕੋਈ ਆਈਡੀਆ ਦੇ ਸਕਦੇ ਹੋ ਜੀ ਇਹਦਾ ਖਰਚਾ ਅੰਦਾਜ਼ਾ ਆਊਗਾ ਬਾਈ ਜੀ 35,000 ਰੁਪਏ ਦਾ ਠੀਕ ਹੈ ਦੂਸਰੇ ਦਾ ਥੋੜ੍ਹਾ ਘੱਟ ਆਉਂਦਾ ਅਰਜਨ ਅਤੇ ਇਹਨਾਂ ਦਾ ਜ਼ਿਆਦਾ ਖਰਚਾ ਆਉਂਦਾ ਮੈਸੀ ਦਾ ਇਹਨਾਂ ਦਾ ਆਉਂਦਾ ਕਿਉਂਕਿ ਇਹਦੇ ਤੁਹਾਨੂੰ ਪਤਾ ਸਮਾਨ ਥੋੜ੍ਹਾ ਜ਼ਿਆਦਾ ਲੱਗਦਾ ਕਿਉਂਕਿ ਇਹਦੇ 'ਚ ਕੋਈ ਜੋੜ ਜੱਪੇ ਵਾਲੀ ਸ਼ਾਫਟ ਤਾਂ ਤੁਹਾਨੂੰ ਪਤਾ ਖਰਚਾ ਘੱਟ ਆਊਗਾ ਠੀਕ ਹੈ ਇਹਦੇ ਹੁਣ ਬਣਵਾਇਆ ਸਮਾਨ ਸਾਰਾ ਹੀ ਤਿਆਰ ਠੀਕ ਹੈ ਹਾਂ ਸ਼ਾਫਟ ਫਾਰਮ ਟਰੈਕ ਜਾਂ 36 ਜਾਂ ਮੈਸੀ ਇਹਨਾਂ ਦਾ ਜਿਹੜਾ ਖਰਚਾ ਥੋੜ੍ਹਾ ਜਿਹਾ ਆਮ ਨਾਲ ਹਾਂ ਵੱਧ ਆਊਗਾ ਇਹਨਾਂ ਅਤੇ ਜਿਹੜਾ ਸੋਨਾਲੀਕਾ ਪਿੱਛੇ ਉਹਦੇ ਘੱਟ ਹੀ ਹੈ ਹਾਂ ਉਹਦੇ ਤਾਂ ਤੁਹਾਨੂੰ ਦੱਸੇ 30,000 ਰੁਪਏ ਉਹਦਾ ਤਾਂ ਠੀਕ ਹੈ ਠੀਕ ਹੈ ਉਹਦਾ ਫਿਕਸ ਰੇਟ ਹੀ ਆਪਣਾ 30,000 ਰੁਪਇਆ ਠੀਕ ਹੈ ਜੀ ਅਤੇ ਬਾਈ ਆਪਾਂ ਹੋਰ ਕੋਈ ਵੀ ਐਚ ਪੀ ਵਧਾਉਣੀ ਹੋਵੇ ਸਾਰੇ ਟਰੈਕਟਰਾਂ ਦੀ ਵਧਾ ਦਿੰਦੇ ਹਾਂ ਲਗਭਗ ਜਿਵੇਂ ਹੁਣ ਫਾਰਮ ਟਰੈਕ ਦੀ ਕੋਈ ਵਧਾਉਣ ਨੂੰ ਕਹਿੰਦਾ ਹੋਵੇ ਇਹਦੇ ਸਿਰਫ ਆਪਾਂ ਨੂੰ ਡਰ ਪਾਉਣਾ ਪਊਗਾ ਠੀਕ ਹੈ ਕਿਉਂਕਿ ਇਹਦੀ ਲੰਬੀ ਸਟੋਕ ਵਾਲੀ ਕੋਈ ਕਰੈਂਕ ਨਹੀਂ ਆਉਂਦੀ ਠੀਕ ਹੈ ਜੀ ਨਾ ਹੀ ਇਹਦਾ ਇਦੋਂ ਵੱਡਾ ਬੋਰ ਆਉਂਦਾ ਕੋਈ ਠੀਕ ਹੈ ਜੀ ਹਾਂ ਅਤੇ ਇਹਦੇ ਵਾਸਤੇ ਤਾਂ ਜਾਣੀ ਟਰਬੋ ਜੇ ਡੀਜ਼ਲ ਖਰਚਾ ਵੀ ਘਟਾਉਣਾ ਅਤੇ ਪਾਵਰ ਵੀ ਵਧਾਉਣੀ ਆ ਉਹਦੇ ਲਈ ਆਪਾਂ ਨੂੰ ਇਹਦਾ ਹੈੱਡ ਚੇਂਜ ਕਰਨਾ ਪਊਗਾ ਇਕੱਲਾ ਠੀਕ ਹੈ ਫਿਰ ਪੁਰਾਣੇ ਮਾਡਲ ਦੇ ਵਿੱਚ ਇੰਜਨ ਕਨਵਰਟ ਕਰਨਾ ਪੈਂਦਾ ਸਾਨੂੰ ਇਹਦਾ ਠੀਕ ਹੈ ਜੀ ਫਿਰ ਕਿੰਨੇ ਹਸ ਪਾਵਰ ਕੱਢੂ ਬਾਈ ਫਿਰ 70-75 ਜੀ ਠੀਕ ਹੈ ਉਹਦਾ ਕੋਈ ਆਈਡੀਆ ਹੈਗਾ ਜੀ ਖਰਚੇ ਦਾ ਕਿੰਨੇ ਕੁ ਚ ਹੋਜੂਗਾ ਉਹਦਾ ਤਾਂ ਹੈੱਡ ਦਾ ਐਕਸਟਰਾ ਖਰਚਾ ਹੋਊਗਾ 10,000 ਰੁਪਏ ਆਪਣਾ ਇੰਜਨ ਓਵਰਹਾਲਿੰਗ ਨਾਲੋਂ ਠੀਕ ਹੈ ਕਿਉਂਕਿ ਇੰਜਨ ਪੁਰਾਣੇ ਮਾਡਲ 'ਚ ਕਨਵਰਟ ਕਰਨਾ ਪੈਂਦਾ ਮੁੜ ਕੇ ਠੀਕ ਹੈ ਜੀ ਹਾਂ ਕਿਉਂਕਿ ਇਹਦੀ ਪਤਲੀ ਨੋਜ਼ਲ ਆ ਗਈ ਇਦੋਂ ਬਾਅਦ ਦਾ ਡੀਜ਼ਲ ਆਪਾਂ ਵਧਾ ਨਹੀਂ ਸਕਦੇ ਪੰਪ ਦਾ ਜੀ ਠੀਕ ਹੈ ਠੀਕ ਹੈ ਉਹ ਜਿਹੜੀ ਨੋਜ਼ਲ ਹੁੰਦੀ ਹੈ ਮੋਟੀ ਉਹ ਘੱਟ ਡੀਜ਼ਲ ਅਤੇ ਜ਼ਿਆਦਾ ਪਾਵਰ ਕੱਢਦੀ ਹੈ ਠੀਕ ਹੈ ਬਈ ਹਾਂ ਇਹਦਾ ਸਪਰੇ ਬਹੁਤ ਜ਼ਿਆਦਾ ਪਤਲਾ ਹੁੰਦਾ ਇਹ ਨੋਜ਼ਲ ਦਾ ਉਹ ਮੋਟਾ ਹੁੰਦਾ ਸਪਰੇ ਉਹਦਾ ਠੀਕ ਹੈ ਅੱਗ ਪਿਸਟਨ 'ਚ ਛੇਤੀ ਫੜਦਾ ਜੀ ਠੀਕ ਹੈ ਠੀਕ ਹੈ ਅਤੇ ਬਾਕੀ ਨੂੰ ਤੋਰਾ ਚੈੱਕ ਕਰਾ ਸਕਦੇ ਹਾਂ ਚਲਾ ਕੇ ਤਾਂ ਦੋਸਤੋ ਆਪਾਂ ਤੁਹਾਨੂੰ ਇਹਨਾਂ ਦਾ ਤੋਰਾ ਚੈੱਕ ਕਰਾਉਂਦੇ ਹਾਂ ਜੀ ਆਹ ਕੰਪਨੀ ਦਾ ਲੋ ਆ ਜੀ ਪਹਿਲਾਂ ਲੋ ਕੰਪਨੀ ਦਾ ਆਪਦਾ ਲਾ ਦਿਓ ਜੀ ਇਹ ਬਾਈ ਨੇ ਲੋ ਲਾਤਾ ਜੀ ਹੁਣ ਲੋ ਤੋਂ ਲੋ ਹੋ ਗਿਆ ਜੀ ਬਿਲਕੁਲ ਸਪੀਡ ਤੁਸੀਂ ਦੇ ਸਕਦੇ ਹਾਂ ਜਮਾਂ ਸਲੋ ਆ ਜੀ ਦੂਜਾ ਲੋ ਜੀ ਤੀਜਾ ਲੋ ਜੀ ਇੱਧਰੋਂ ਚੌਥਾ ਲੋ ਬਾਈ ਦਾ ਅਤੇ ਕੰਪਨੀ ਦਾ ਪਹਿਲਾ ਲੋ ਇੱਕ ਬਰਾਬਰ ਆ ਜੀ ਤਿੰਨ ਗੇਅਰ ਛੋਟੇ ਹੋ ਜਾਂਦੇ ਥੱਲੇ ਜੀ
ਉਹ ਤੀਜੀ ਸਪੀਡ ਸੀ ਬਾਈ ਕਹਿੰਦਾ ਜੀ ਹੁਣ ਤੁਹਾਨੂੰ ਚੌਥੀ ਸਪੀਡ ਇਹਦੀ ਦਿਖਾਉਣੇ ਆ ਮਤਲਬ ਹਾਈ ਲੋ ਅਤੇ ਤੀਜੀ ਸਪੀਡ ਜਿਹੜਾ ਬਾਈ ਨੇ ਲੋ ਲਾਇਆ ਸੀ ਤੀਜੀ ਉਹ ਸੀ ਅਤੇ ਚੌਥੀ ਸਪੀਡ ਹੁਣ ਇੱਕ ਹੋਰ ਬਣ ਜਾਂਦੀ ਇਹਦੇ 'ਚ ਆਹ ਚੌਥੀ ਸਪੀਡ ਆ ਜੀ ਨਾ ਇਹ ਹਾਈ ਜਾਈ ਅਤੇ ਨਾ ਇਹ ਲੋ ਜਾਈ ਆਹ ਦੂਜੇ ਵੀ ਆ ਗਈ ਦੇਖੋ ਜੀ ਉਧਰੋਂ ਕੰਪਨੀ ਦਾ ਹਾਈ ਸੀ ਅਤੇ ਇੱਧਰੋਂ ਤੇਰਾ ਲੋ ਸੀਗਾ ਫਿਰ ਇਹ ਸਪੀਡ ਬਣਦੀ ਆ ਠੀਕ ਹੈ ਜੀ ਠੀਕ ਹੈ ਜੀ ਆਹ ਹੁਣ ਤਾਂ ਲੋ ਤੋਂ ਲੋ ਹੋ ਹੀ ਗਿਆ ਅਤੇ ਜੇ ਉੱਧਰੋਂ ਹਾਈ ਲਾ ਦਿੰਦੇ ਹਾਂ ਤਾਂ ਵਿਚਾਲ ਜਿਹੜੀ ਤੁਹਾਨੂੰ ਸਪੀਡ ਵਧੀਆ ਮਿਲ ਜਾਂਦੀ ਹੈ ਜੀ ਜੋ ਮੈਨੂੰ ਲੱਗਦਾ ਵਾਹੀ 'ਚ ਵਧੀਆ ਕੰਮ ਕਰੂਗੀ